ਲੋ ਜੀ ਮਿਲੋ ਤਿੰਦੇ ਨੂੰ ਅਸੀਂ ਕਾਲ ਜੀ ਹੋਰ ਜੀ ਵਧੀਆ ਬਈ ਤੇ ਲੈ ਬਈ ਤਿੰਦੇ ਪਨੀਰ ਲਈ ਹਾਰੀ ਪੱਟ ਲਈ ਆਪਾਂ ਨੇ ਅੱਜ ਵਧੀਆ ਬੰਦੇ ਕਹਿੰਦੇ ਸਰ ਜਾਣਾ ਜਿਹੜੀ ਬਚ ਗਈ ਤਾਂ ਹੀ ਸਰੂੰਗਾ ਸਾਡੇ ਵਰਗੇ ਮੇਰੀ ਸੁਣ ਲੈ ਗੱਲ ਜੇ ਮੇਰੀ ਬਚ ਗਈ ਪਨੀਰੀ ਫਿਰ ਤੇਰੀ ਵੀ ਬਚਣੀ ਆ ਹਾਂ ਹੈਨਾ ਇਨਾ ਪਰ ਮੀਂਹ ਇਕੱਠੀਆਂ ਪਰੇ ਇਹਨਾਂ ਵਿੱਚ ਝੱਟ ਇੱਕੋ ਹੋਈ ਪਈ ਹੋਈ ਝੱਟ ਹਾਂ ਮੀਂਹ ਪਰ ਮੀਂਹ ਵਾਲੀ ਝੱਟ ਪਿਆ ਦਾ ਇਹਨਾਂ ਪਰ ਉਹਦੇ ਕਰਕੇ ਆਪਾਂ ਨੂੰ ਲੱਗਦੀਆਂ ਵੀ ਛਿੱਦੀਆਂ ਛਿੱਦੀਆਂ ਹੋ ਜਾਣੀਆਂ ਵੀ ਜੰਮ ਘੱਟ ਹੋਣਾ ਬਾਕੀ ਬਈ ਅੱਜ ਲੰਗੀਆਂ ਦੁਪਹਿਰੇ ਸਰਪਰ ਨੂੰ ਅੱਜ ਪਤਾ ਲੱਗਿਆ ਵੀ ਇੰਨੀ ਗਰਮੀ ਹੈ ਉਹ ਟੈਂਪਰੇਚਰ ਹੈਗਾ 35-36 ਦਾ ਹੀ ਹਾਂ ਜਾਂ ਹਵਾ ਖੜਦੀ ਹੈ ਨਾ ਜਦ ਉਹ ਦੱਸਦਾ ਇਹ ਕਾਤੇ ਜਿਹੜੇ ਖੇਤ ਵਾਏ ਹੋਏ ਆ ਇਹ ਬਹੁਤ ਕਰਦੇ ਆ ਕੰਮ ਇੱਕ ਵਾਰ ਤਾਂ ਗਰਨੇ ਵਾਲਾ ਕੰਮ ਹੋ ਜਾਂਦਾ ਹੋਰ ਆ ਤਾਂ ਸਾਰਾ ਮਤਲਬ ਦੁਪਹਿਰਾ ਇੱਥੇ ਹੀ ਲੰਘਿਆ ਤੇ ਇਹ ਰੜਿਆਂ 'ਚ ਚਿਕਣਾ ਖੇਤ ਆ ਐਂ ਥੋੜੀ ਤੁਰ ਹੁੰਦਾ ਉਹਦਾ ਦੇਖ ਲੈ ਹੁਣ ਕਿੰਨਾ ਫਰਕ ਪੈ ਗਿਆ ਜਿਹੜਾ ਲਫਾਫਾ ਲਾਇਆ ਤੇ ਰਹਿੰਦਾ ਤਾਂ ਜਿਹੜਾ ਲਫਾਫਾ ਭੱਜ ਭੱਜ ਲਫਾਫਾ ਲਾਇਆ ਪੰਜਾਬ ਭਰ ਤੁਰ ਕੇ ਲਾਇਆ ਇੰਨਾ ਗਰਮ ਤੱਕ ਬਾਕੀ ਤੇ ਇਹਦਾ ਰੂਟਾਮੀਟਰ ਪਾਇਆ ਹੋਇਆ ਹੈ ਜਾਂਦਾ ਆਉਂਦਾ ਆ ਪਨੀਰੀ ਵਾਲੀਆਂ ਬੱਟਾਂ ਨਹੀਂ ਵੀ ਪਟਾਲੀ ਹੁਣ ਲੱਗ ਗਿਆ ਤੇ ਇਹ ਚੱਲ ਪਟਾ ਲੈਣੇ ਆ ਪਟਾਲੀ ਲੱਗਾ ਤੇ ਜਿਹੜੀਆਂ ਹੈਗੀਆਂ ਬੌਣੇ ਨੂੰ ਵੀ ਸੌਖਾ ਰਹੂਗਾ ਪਟਾ ਲੈਣੇ ਤਾਂ ਮੈਂ ਸਾਫ ਹੋ ਜੂਗੀ ਹੋ ਹਨਾ ਹੋਰ ਕੀ ਨਾਲੇ ਪੂਲੀ ਚੱਕ ਲਈ ਇੱਕ ਚੱਕ ਚੱਕ ਤੇ ਦੋਏ ਚੱਕ ਹੁਣ ਕੀ ਲਾਉਣਾ ਇਹਨਾਂ ਨੇ ਆ ਛੱਡ ਦੇ ਬਸ ਬਾਕੀ ਹੁਣ ਬਾਈ ਪੱਟਣੀ ਧੰਦੇ ਧੰਦੇ ਦੇ ਆ ਗਏ ਬੰਦੇ ਤੇਂਦੇ ਉਹ ਲਫਾਫੇ ਮੈਂ ਦੱਸ ਯਾਰ ਸੁਣੀ ਆ ਦੀ ਟਕ ਟਕ ਕੱਲ ਨੂੰ ਟਕ ਟਕ ਨਾ ਬਾਕੀ ਦਾ ਤੇਰਾ ਟਿਚਨੇ ਆ ਕੰਮ ਟਿਚਨ ਆ ਜੀ ਟਿਚਨ ਪੂਰਾ ਹੈ ਬਾਕੀ ਦੋ ਬੱਟਾ ਤਾਂ ਲਿਪਤੀ ਦੀ ਆਪਾਂ ਨੇ ਬਸ ਫਿਰ ਉਹੀ ਰਹਿੰਦੀ ਆ ਜਾਨੂੰ ਨਾ ਲਾਉਂਦੇ ਨੇ ਆਉਣਾ ਸਵੇਰੀ ਉਹ ਟਕ ਟਕ ਰੱਖਦੀ ਨਾਲੇ ਠੰਡਾ ਮੌਸਮ ਉਹ ਬਾਈ ਸਵੇਰੀ ਹੀ ਲਿਪਉਣੀ ਆ ਹੁਣ ਤਾਂ ਹਵਾ ਹੀ ਨਹੀਂ ਚੱਲਦੀ ਬਾਈ ਦਿਖਾ ਦਿਓ ਕਿਤੇ ਬੂਲਰ ਦਾ ਕਿਸੇ ਦਾ ਪੱਤਾ ਹਿਲਦਾ ਹੁਣ ਅਜੇ ਤਾਂ ਬੂਲਰ ਵੀ ਇੰਨੇ ਐਨਵਾਇਰਮੈਂਟ ਵਧੀਆ ਹੈ ਐਨਵਾਇਰਮੈਂਟ ਵੀ ਸਾਡੇ ਕੋਲ ਗੱਲ ਪਈ ਪਈ ਹੈ ਪਰ ਇਹਨੇ ਫੇਰ ਸਾਨੂੰ ਤੰਗ ਕਰਿਆ ਵਾ ਹਵਾ ਵੀ ਨਹੀਂ ਚੱਲਦੀ ਮਾੜਾ ਜਿਹਾ ਵੀ ਨਹੀਂ ਪੱਤਾ ਹਿਲਦਾ ਜਮਾ ਵੀ ਦੇਖ ਲਓ ਬਈ ਅੱਗੇ ਤਾਂ ਟਾਈਮ ਚੱਲ ਪੰਦੀ ਆ ਮਾੜੀ ਮੋਟੀ ਜੀ ਹੋ ਜਾਂਦਾ ਕੰਮ ਮਾੜਾ ਫਰਕ ਪੈ ਜਾਂਦਾ ਬਾਕੀ ਅੱਜ ਹੋਗੀ 22 ਦੀ 21 ਹੋ ਗਈ ਹੈ ਨਾ ਅੱਜ ਤੇ ਮੀਂਹ ਤਾਂ ਦੱਸਿਆ ਹੋਇਆ ਜਿਹੜੇ ਹਿਸਾਬ ਨਾਲ ਗੁੰਮ ਸੁੰਮ ਜਿਹਾ ਮੌਸਮ ਆ ਇਹਨੇ ਗਿਰਨਾ ਨਾ ਹੁਣ ਜਦ ਕਹਿੰਦੇ ਮੌਨਸੂਨ ਆ ਗਏ ਹਾਂ ਬਈ ਚੰਗਾ ਦਿਖਾਉਣਾ ਇਹਨੇ 24-25 ਤੱਕ ਪਹੁੰਚ ਜਾਣਾ ਕਹਿੰਦੇ ਆ 24-25 ਇਹ 24-25 ਤੱਕ ਆ ਗਏ ਹਾਂ ਬਾਰੀ ਲੰਬੀ ਚੱਲ ਗਈ ਮੋਟਰਾਂ ਦੋ ਇੱਕ ਹਨਾ ਇੱਕ ਮੋਟਰ ਤਿੰਨ ਤੇ ਵੱਧ ਕਿੱਲੇ ਚੌਥੇ ਕਿੱਲੇ ਤਾਂ ਕਦੂ ਕਰਾ ਨਹੀਂ ਸਕਦੀ ਬਿਨਾ ਮੀਂਹ ਦੇ ਪਿੱਛੇ ਹੀ ਪਾਣੀ ਪਈ ਜਾਣਾ ਉਹਦੇ ਪਿੱਛੇ ਵੀ ਪਾਣੀ ਪੂਰਾ ਕਰਨਾ ਹਾਂ ਚੱਲ ਹੁਣ ਤੁਹਾਡੀ ਤਾਂ ਇੱਧਰ ਵਾਲੇ 3 ਕਿੱਲੇ ਪਨੀਰੀ ਦੀ ਛੋਟੀ ਆ ਇਹ ਤਾਂ ਲੇਟ ਲੱਗੂਗੇ ਇਹ 10 ਦਿਨ ਲੱਗ ਜਾਣੇ ਹਲੇ ਜਾਨੂੰ ਮੀਂਹ ਪੈ ਜਾਣਾ ਇਹ ਇਹਨਾਂ ਨੇ ਡੱਕੇ ਨੇ ਚੱਲ ਪਣਾ ਚੱਲ ਇਹਨਾਂ ਬੂਝਾ ਮਾਰ ਲੱਗ ਜਾ ਉਹ ਜਾ ਜਾਨੂੰ ਤਾਂ ਆਪਾਂ ਸਕਾਉਣ ਜੇ ਲੱਗ ਜੰਨੇ ਆ ਉਹ ਜਾਨੂੰ ਇੱਕ ਵਾਰ ਹਵਾ ਲਵਾ ਹਵਾ ਜੀ ਬਸ ਜਾਨੂੰ ਇੱਧਰ ਲੱਗ ਜਾਣੇ ਹੋਰ ਹੋਰ ਉਹ ਫੇਰ ਪਾਣੀ ਵੀ ਨਹੜਦਾ ਗਿੱਲੇ ਹੋਇਆ ਵਿੱਚ ਹਾਂ ਅੱਜ ਰੱਜ ਕੇ ਤੁਰਦਾ ਅੱਜ ਆ ਬਾਈ ਇਹਦਾ ਕੱਦੂ ਕਰਿਆ ਜਮਾ ਮਲੂਮ ਨਹੀਂ ਦਿੱਤਾ ਇਹ 2 ਕਿੱਲੇ ਪਾਣੀ ਆ ਚੱਲ ਤੁਰਦਾ ਖੜ ਖੜ ਕੇ ਖੜ ਖੜ ਕੇ ਅੱਜ ਦੁਪਹਿਰੇ ਦੇਖਿਆ ਵਿੱਚ ਜਮ ਜਾ ਕੇ ਤਾਂ ਪਾਣੀ ਖੜੇ ਗਿਆ ਜਾਂ ਵੱਜੇ 12 ਕ 11 12 ਖੜ ਗਿਆ ਖੜ ਗਿਆ ਜਦੇ ਧੁੱਪ ਦਾ ਗਾ ਲੇਖਾ ਹੁਣ ਵੀ ਤਾਂ ਉਹੀ ਸੂਰਜ ਆ ਉਹੀ ਸਭ ਕੁਛ ਆ ਚਲੋ ਤੇ ਬਾਈ ਸਵੇਰ ਦੇ ਵੱਜੇ ਹੋਏ 5 ਕਿਣੀਆਂ ਲੱਗ ਗਈਆਂ ਤੇ ਬਾਕੀ ਉਹ ਕਿੱਲੇ ਦਾ ਲਾਤਾ ਮੀਂਹ ਵੀ ਆ ਗਿਆ ਬਾਕੀ ਪੈ ਜਾਵੇ ਚੰਗੀ ਗੱਲ ਹੈ ਲਓ ਜੀ ਮਿਲੋ ਜੀ ਅੱਗੇ ਨੂੰ ਸਤਿ ਸ਼੍ਰੀ ਅਕਾਲ ਜੀ ਇੱਧਰ ਤਿੰਦਾ ਤੁਸੀਂ ਬਾਕੀ ਬਾਈ ਦਲਵੀਰਾ ਦੀ ਜੀਰੀ ਲਾਤੀ ਮਿਲੀ ਹੋ ਗਈ ਪਾਰਟੀ ਦਲਵੀਰ ਵੱਲ ਹੋ ਗਈ ਹੋ ਗਈ ਬਾਕੀ ਮੌਸਮ ਠੰਡਾ ਹੋ ਗਿਆ ਡੱਕੇ ਨੇ ਦੇਖੀ ਜੜ ਫੜੇ ਵਾਲੀ ਛੇਤੀ ਧੁੱਪ ਫਰਕ ਆ ਧੁੱਪੇ ਡੱਕਾ ਸੁੱਕ ਕੇ ਚੱਲਦਾ
ਤੇ ਹੁਣ ਡੱਕੇ ਨੂੰ ਉੱਥੇ ਚੱਲ ਪਣਾ ਰੇਰੂ ਪਾ ਦੇ ਆਹੋ ਰੇ ਕਿੱਥੇ ਪਾਉਣਾ ਦਵਾਈ ਪਾਉਣੀ ਅਜੇ ਕੱਲ ਤੇ ਬਾਅਦ ਪਾਉਂਗੇ ਦਵਾਈ ਹਾਂ ਵਿੱਚੇ ਦਾ ਡਾਏ ਚ ਪਾਉਣੀ ਡਾਏ ਚ ਜਿਹੜਾ ਬੜੀ ਉਹ ਕੜੀ ਕੜੀ ਡਾਏ ਚ ਫਿਲਟਰ ਲਾਗੇ ਲਾਈਕ ਬੰਦਾ ਕੱਦੂ ਕਰਦਾ ਇੱਕ ਬਾਲਟੀ ਰੱਖੀ ਹੈ ਜੀ ਦੇਖੀ ਉਹ ਫਾਰਮ ਡਰਾਈਵਰ ਉੱਪਰੇ ਬਾਲ ਉੱਪਰ ਤੇ ਹੀ ਪੈ ਪੇਟਾ ਲਾਈ ਵੀ ਹੈ ਉੱਤੀ ਇਹ ਡਾਲਾ ਜੀ ਬਾਲਟੀ ਨੂੰ ਹਾਂ ਥੋੜੀ ਜੀ ਗੋਲੀ ਵੀ ਆ ਕੱਦੂ ਕਰਦਾ ਤੂੰ ਕੇ ਗਰੀ ਜਾਂਦਾ बाकी भाई आ फांड जी घट गई थी ए लियांदी पट के काले ते 1606 ए नहीं भाई सानू पता जे किसे वीर ने लाई हुई पहला दस्यो टाइम लंबी होगी मतलब चल जेडी सवा चौंती ते लाई है जी टाइम घट हुंदा ए टाइम घट दे ये ता सवा चौंती ते मंगे ना 100 के दिन लंबी है 90 या 90 90 26 लंबी 95 लंबी होगी बस 90 90 95 चल ਬਾਕੀ ਮੌਸਮ ਕਰਦਾ ਗੜਬੜੀ ਜੀ ਜੇ ਗਰ ਮੈਂ ਫੇਰ ਭਈਏ ਦੇਖਣ ਲੱਗ ਜੀ ਕੌਣ ਸਤੰਬਰ ਮਹੀਨੇ ਜੀ ਨਾ ਨਾ ਭਈਏ ਨਹੀਂ ਦੇਖਣੇ ਮਸ਼ੀਨੇ ਦੇਖਣੇ ਸਤੰਬਰ ਹਾਂ ਜਗੇ ਤੁਸੀਂ ਤਾਂ ਨਹੀਂ ਸ਼ੁਰੂ ਕਰਿਆ ਜੇ ਨਾ ਇਹ ਤਾਂ ਬਾਹ ਭਈਏ ਚੱਲਦਾ ਬਾਹ ਭਈਏ ਤਾਂ ਕੜ ਭਈਏ ਜਾਂਦਾ ਉਹ ਉਹ ਮੀਂਹ ਪੈ ਗਿਆ ਫੇਰ ਨਹੀਂ ਫੇਰ ਤਾਂ ਗੇੜਾ ਨਹੀਂ ਪੈਣਾ ਪਨੀਰੀ ਛੋਟੀ ਆ ਜੀ ਮੀਂਹ ਵਾਲੇ ਲਾਉਨੇ ਆ ਜਗਦੀਪ ਹੋ ਗਿਆ ਤੁਸੀਂ ਹੋਗੇ ਕਾਲਾ ਹੋ ਗਿਆ ਆਪਣੇ ਕਿਹੜੇ ਸਾਡੇ ਖੇਤ ਦੂਏ ਵੀ ਨਹੀਂ ਚੋਈ ਵਾਲੇ ਵੀ ਪਾਣੀ ਆਉਣ ਵਾਸਤੇ ਆਹੋ ਇਹ ਤਾਂ ਹੈ ਨਹੀਂ ਉਹ ਵੀ ਜੱਗੇ ਜਿਨ੍ਹਾਂ ਨੇ ਮੀਂਹਾਂ ਜੀ ਵਿੱਚ ਲਾਈ ਆ ਉਹੀ ਲਾਉਂਦੇ ਆ ਹਜੇ ਹਜੇ 25 ਦੇ ਉੱਪਰ ਵਾਲੀ ਲਾ ਰਹੇ ਆ ਜਿਹਨੇ 25 ਦੇ ਪਹਿਲਾਂ ਬੀਤੀ ਸੀ ਬਿੰਦੀ ਦੀ 25 ਦੇ ਹੇਠਾਂ ਵਾਲੇ ਤਾਂ ਹਜੇ ਕੋਈ ਨਹੀਂ ਲਾਉਣ ਲੱਗਿਆ ਮੈਂ ਵੀ ਪਹਿਲਾਂ ਹੀ ਬੀਜੀ ਮੈਂ ਮੀਂਹ ਜੇ ਬੀਜੀ 23 ਨੂੰ ਮੈਂ 23 ਨੂੰ ਬੀਜੀ 23 ਨੂੰ ਛਿੱਟਾ ਦਿੱਤਾ ਵਾ ਵੀ ਉਹ ਯੂਈ ਦਮ ਵੀ ਬੂਦੀ ਦੀ ਮਹੀਨੇ ਕੁ ਦੀ ਉਹ ਲੱਗ ਗਈ ਪੂਰੀ ਨਾ ਉਹ ਤੁਸੀਂ ਮੈਂ ਇੱਕ ਦਿਨ ਬਾਅਦ ਦਿੱਤਾ ਵਾ ਬਾਕੀ ਇੱਧਰ ਚੱਲਦਾ ਧਾਕੜ ਬਾਕੀ ਹੁਣ ਦਿੰਦੇ 1 ਤਰੀਕ ਤੱਕ ਆਏ ਹੋ ਮੌਸਮ ਠੰਡ ਠੇਰ ਠੰਡ ਠੇਰੇ ਆ 28 ਤਰੀਕ ਨੂੰ ਮੀਂਹ ਪਿਆ ਦਾ ਕੋਈ ਜੱਗੇ ਨੂੰ ਪੁੱਛ ਲੈ ਜਾ ਜਾ ਤੂੰ ਲਾਈਵ ਹੋਇਆ ਦਾ ਹਾਂ ਲਾਈਵ ਹੋਇਆ ਤੂੰ ਵਾਰ ਜੱਗਾ ਹੀ ਜਿਵੇਂ ਹੈਗਾ ਨਾ भाई कल बहुत गर्मी थी ए गिरना अपने चल जाने कल तो बल्ले बल्ले कल दिन दिन भी बड़ा था सारे दिन चो बहुत बड़ा था कल सानू पता है ਤਿੰਦਾ ਦੱਸੂਗਾ ਗੱਲ ਬਹੁਤ ਸਾਜਣੇ ਉੱਠ ਕੇ ਲੱਗੇ ਰੇ ਤਾਂ ਤਾਂ ਉਹੀ ਬੜਾ ਲੱਗਦਾ ਜਾਂ ਤੇ ਲਵਾਈ ਸ਼ੁਰੂ ਹੋ ਜਾਂਦੀ ਬੜਾ ਹੀ ਹੋ ਜਾਂਦਾ ਬੜਾ ਹੀ ਹੋ ਜਾਂਦੇ ਰਾਤਾਂ ਛੋੜ ਜੇ ਤੇ ਸ਼ੁਰੂ ਹੋ ਜਾਂਦਾ ਕੰਮ ਲੈਟ ਆ ਜਾਂਦੀ ਆ ਉਹ ਰਾਤਾਂ ਛੋਟੀ ਹੋ ਜਾਂਦੀ ਆ ਜਿੱਦਨ ਨੂੰ ਪੈਨੇ ਉਦੋਂ ਉੱਠ ਖੜਦੇ ਆ 10 ਵਜੇ ਤੱਕ ਉਹ ਦੇਖੀ ਉਦੇ ਫਿਰ ਜਾਂਦੇ ਵੀ ਇਹਦੇ ਚ ਪਾ ਦਈਏ ਪਾਣੀ ਜਿਹੜੀ ਹੁਣ ਜਿਹੜੀ 10 ਤੇ 6 ਆਉਣੀ ਲਾਈਟ ਉਹ ਉਹਨੇ ਕੰਮ ਖਰਾਬ ਕਰਨਾ ਰਾਤ ਨੂੰ ਰਾਤ ਵਾਲੀ ਜੱਗੇ ਦਾ ਜੀ ਮੈਂ ਲੱਗਣੀ ਉਹ ਰਾਤ ਵਾਲੀ ਵਾਰੀ ਰਾਤ ਵਾਲੀ ਹਨਾ दो दिन मैं चार किले का करता पहला मिस करके ना पहला 48 घंटे आई लगातार हां चलाई नहीं
ਨਿਬੜ ਗਿਆ ਅੱਜ ਦੋ ਆਈ ਨਾ ਪਾ ਤਾਂ ਹੀ ਨਹੀਂ ਚੱਲਣੇ ਨੇ ਅੱਜ ਮਲਕੀ ਜੀ ਚਾਚਾ ਆਇਆ ਤਾਂ ਨਿਬੜ ਗਿਆ ਕਹਿੰਦਾ ਵੀ ਪੱਟ ਲੋ ਬਣੀ ਜੀ